ਵੈਲਕਮ ਬੈਕ। ਮੈਂ ਸਮਝਦਾ ਵਾਂ ਕਿ ਕਿਸੇ ਵੀ ਸੋਸਾਇਟੀ ਦੇ ਵਿੱਚ ਸਭ ਤੋਂ ਅਹਿਮ ਰੋਲ ਅਗਰ ਕੋਈ ਲੋਕ ਅਦਾ ਕਰ ਸਕਦੇ ਨੇ ਤਾਂ ਉਹ ਯੂਥ ਹੈ। ਔਰ ਪਾਕਿਸਤਾਨ ਮੈਂ ਸਮਝਦਾ ਵਾਂ ਦੁਨੀਆ ਦੇ ਹਵਾਲੇ ਨਾਲ ਅਗਰ ਅਸੀਂ ਕੰਪੈਰੀਜ਼ਨ ਵੱਲ ਜਾਂਦੇ ਹਾਂ ਤਾਂ ਇਸ ਵੇਲੇ ਸਾਡੀ ਬਹੁਤ ਵੱਡੀ ਤਾਦਾਦ ਯੂਥ 'ਤੇ ਕੰਪਰਾਈਜ਼ ਕਰਦੀ ਹੈ। ਯਾਨੀ ਸਾਡੀ ਸੋਸਾਇਟੀ ਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਅਲਹਮਦੁਲਿਲਾ ਯੂਥ ਦੇ ਨੇ। ਯੂਥ ਇੱਕ ਐਸਾ ਬੌਂਬ ਹੈ ਕਿ ਅਗਰ ਇਹਦਾ ਅਸੀਂ ਪਾਜ਼ਿਟਿਵ ਯੂਜ਼ ਕਰ ਲਈਏ ਤਾਂ ਇਨਕਲਾਬ ਆ ਜਾਂਦਾ, ਔਰ ਖੁਦਾ ਨਾ ਖਾਸਤਾ ਅਗਰ ਇਹ ਫਰਸਟ੍ਰੇਸ਼ਨ ਵੱਲ ਚਲੇ ਜਾਂਦੇ ਨੇ ਤਾਂ ਫਿਰ ਵੀ ਬੜੀ ਤਬਾਹੀ ਆਉਂਦੀ ਹੈ। ਔਰ ਐਗਰੀਕਲਚਰ ਦੇ ਹਵਾਲੇ ਨਾਲ ਗੱਲ ਕਰੀਏ ਇਹਦੇ 'ਚ ਕਿੰਨਾ ਪੋਟੈਂਸ਼ੀਅਲ ਮੌਜੂਦ ਹੈ, ਔਰ ਇਸ ਵੇਲੇ ਹਕੂਮਤਾਂ ਨੂੰ ਅੰਡਰਸਟੈਂਡ ਕਰਨ ਦੀ ਜ਼ਰੂਰਤ ਹੈ ਕਿ ਅਸੀਂ ਇਸ ਯੂਥ ਨੂੰ ਕਿਸੇ ਐਸੀ ਐਕਟੀਵਿਟੀ 'ਚ ਇਨਵੋਲਵ ਕਰੀਏ ਕਿ ਜਿਹਦੇ ਨਾਲ ਅਸੀਂ ਇਹਨਾਂ ਦੇ ਪੋਟੈਂਸ਼ੀਅਲਸ ਨੂੰ ਐਕਸਪਲੋਰ ਕਰੀਏ, ਔਰ ਇਹਦੇ ਨਾਲ ਨਾਲ ਇਹਨਾਂ ਦਾ ਲੈਵਲ ਆਫ ਸੈਟਿਸਫੈਕਸ਼ਨ ਅਚੀਵ ਹੋਏ, ਔਰ ਜਿੰਨੀ ਇਹ ਮਿਹਨਤ ਕਰਨ ਉਨਾ ਉਹਨਾਂ ਨੂੰ ਰਿਵਾਰਡ ਵੀ ਮਿਲੇ। ਔਰ ਇਸ ਸਾਲ ਜਿਹੜੀਆਂ ਪੰਜਾਬ ਗਵਰਨਮੈਂਟ ਨੇ ਮੈਂ ਸਮਝਣਾ ਬੜੀਆਂ ਅੱਛੀਆਂ ਕੋਈ ਦੋ ਤਿੰਨ ਐਕਟੀਵਿਟੀਜ਼ ਕੀਤੀਆਂ ਉਹਦੇ 'ਚ, ਜਿਵੇਂ ਲੈਪਟਾਪ ਦੀ ਡਿਸਟ੍ਰੀਬਿਊਸ਼ਨ ਸੀ, ਜਿਨ੍ਹਾਂ ਬੱਚਿਆਂ ਨੇ ਲੈਪਟਾਪ ਲਿਆ ਉਹਨਾਂ ਦੇ ਆਪ ਵੀ ਬੜੀ ਖੁਸ਼ੀ ਹੋਈ, ਈਵਨ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਇੱਕ ਸੁਸਾਇਟੀ 'ਤੇ ਇੰਪੈਕਟ ਆਇਆ। ਇਸ ਸਾਲ ਯੂਥ ਦੇ ਹਵਾਲੇ ਨਾਲ ਐਗਰੀਕਲਚਰ ਨੂੰ ਇੱਕ ਫੋਕਸ ਦੇ ਤੌਰ 'ਤੇ ਅਸੀਂ ਯੂਥ ਨੂੰ ਕਿਵੇਂ ਅਟਰੈਕਟ ਕਰ ਸਕਦੇ ਹਾਂ, ਪੁੱਛਾਂਗੇ ਜ਼ਕਰੀਆ ਸ਼ਾਹ ਸਾਹਿਬ ਨੂੰ। ਜੀ ਸਹੀ ਮੁਗਲ ਸਾਹਿਬ, ਮੈਂ ਥੋੜ੍ਹਾ ਜਿਹਾ ਗੁਜ਼ਾਰਿਸ਼ ਕਰਦਿਆਂ ਕਿ ਪੰਜਾਬ ਯੂਥ ਫੈਸਟੀਵਲ ਦੇ ਨਾਂ ਤੋਂ ਗਵਰਨਮੈਂਟ ਨੇ ਬੜਾ ਸਹੀ ਟਾਈਮਲੀ ਇਹਨੂੰ ਕੈਪਚਰ ਕੀਤਾ ਕਿ ਯੂਥ ਨੂੰ ਬਜਾਏ ਇਸ ਦੇ ਕਿ ਇਹ ਬੇਸ਼ੁਤਰ ਬੇਮੁਹਾਰ ਹੋ ਕੇ ਫਿਰਦੇ ਰਹਿਣ, ਇਹਨਾਂ ਨੂੰ ਇਹਨਾਂ ਦੇ ਟੈਲੈਂਟ ਨੂੰ ਯੂਟੀਲਾਈਜ਼ ਕਰਨ ਵਾਸਤੇ, ਚੈਨਲਾਈਜ਼ ਕਰਨ ਵਾਸਤੇ ਪੰਜਾਬ ਯੂਥ ਫੈਸਟੀਵਲ 2012 ਦੇ ਨਾਂ ਤੋਂ ਸ਼ੁਰੂ ਕੀਤਾ। ਉਹਦੇ 'ਚ ਸਪੋਰਟਸ ਦੀ ਐਕਟੀਵਿਟੀਜ਼ ਨੇ, ਲਾਈਫ ਸਟਾਕ ਦੀ ਨੇ, ਹਾਰਟੀਕਲਚਰ ਦੀਆਂ ਹੋਣਗੀਆਂ, ਇਹਦੇ 'ਚ PHA ਆਲ ਵਾਕਸ ਆਫ ਲਾਈਫ ਉਹਦੇ 'ਚ ਸਾਰੇ ਇਨਵੋਲਵ ਕੀਤਾ। ਉਹਦੇ ਮਿਸ ਨੀਲੋਫਰ ਸਿਕੰਦਰ ਜਿਹੜੇ ਨਾ ਇਹ ਬੜੇ ਖੁਸ਼ ਹੋਣਗੇ, ਚੂੰਕਿ ਪਾਇਨੀਅਰ ਸਨ ਉਹਦੇ ਕਿਚਨ ਗਾਰਡਨਿੰਗ ਦੇ। ਉਹਦੀ ਦੋ ਐਕਟੀਵਿਟੀਜ਼ ਜਿਹੜੀਆਂ ਨਾ ਉਹ ਐਗਰੀਕਲਚਰ ਦੇ ਰੈਫਰੈਂਸ ਨਾਲ ਉਹ ਵੀ ਇਨਕਲੂਡ ਕੀਤੀਆਂ ਗਈਆਂ ਨੇ, ਇੱਕ ਤਾਂ ਕਿਚਨ ਗਾਰਡਨਿੰਗ ਦੀ, ਠੀਕ ਹੈ, ਯੂਥ ਦਾ ਯੂਥ ਫੋਕਸਡ ਫੋਕਸ ਯੂਥ 'ਤੇ ਹੀ ਰਹੇਗਾ। 18 ਤੋਂ 35 ਸਾਲ ਦੇ ਉਹਦੇ 'ਚ ਜਿਹੜੇ ਨੌਜਵਾਨ ਨੇ, ਬੱਚੇ ਬੱਚੀਆਂ ਸਾਡੇ ਭਤੀਜੇ ਭਾਣਜੇ ਜਿਹੜੇ ਨੇ ਉਹ ਉਹਦੇ 'ਚ ਹਿੱਸਾ ਲੈਣਗੇ, ਠੀਕ ਹੈ ਨਾ। ਯੂਨੀਅਨ ਕੌਂਸਲ ਦੇ ਲੈਵਲ ਤੋਂ ਅਸੀਂ ਇਹਨਾਂ ਨੂੰ ਲਿਆਵਾਂਗੇ, ਚੁੱਕਾਂਗੇ। ਐਪਲੀਕੇਸ਼ਨਸ ਫਾਰਮਸ ਨੇ ਜਿਵੇਂ ਕਿ 14 ਅਗਸਤ ਤੋਂ ਅਸੀਂ ਸ਼ੁਰੂ ਕੀਤਾ, ਜਿਸ ਤਰ੍ਹਾਂ ਸਪੋਰਟਸ ਦੀ ਐਕਟੀਵਿਟੀਜ਼ ਜਾਰੀ ਨੇ, ਤੁਹਾਡੇ ਨੋਟਿਸ 'ਚ ਹੋਏਗਾ, ਬੜਾ ਮੈਗਾ ਇਵੈਂਟਸ ਹੋ ਰਹੇ ਨੇ, ਫਲੈਗਸ਼ਿਪਸ ਈਵੈਂਟ ਆ, ਔਰ ਇਹਦੇ 'ਚ ਟੈਲੈਂਟ ਨੂੰ ਮੌਕਾ ਮਿਲ ਰਿਹਾ ਹੈ। ਇਹਦੇ 'ਚ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ ਵਾਲੇ ਵੀ, ਤੁਹਾਨੂੰ ਪਤਾ ਹੀ ਉਹ ਟੀਮਸ ਆ ਰਹੀਆਂ ਨੇ ਔਰ ਇਹਨੂੰ ਕਰ ਰਹੀਆਂ ਨੇ, ਕਾਊਂਟ ਫਾਰ ਕਰ ਰਹੀਆਂ ਨੇ, ਮੋਨੀਟਰ ਕਰ ਰਹੀਆਂ ਨੇ। ਇਸ ਤਰ੍ਹਾਂ ਇਹ ਯੂਨੀਅਨ ਕੌਂਸਲ ਦੇ ਲੈਵਲ ਤੋਂ ਅਸੀਂ ਲਵਾਂਗੇ, ਸਾਡੇ ਐਗਰੀਕਲਚਰ ਅਫਸਰ ਔਰ ਟੀਮਸ ਅਸੀਂ ਤਸ਼ਕੀਲ ਦਿੱਤੀਆਂ ਨੇ। ਇਹਦੇ 'ਚ ਸਿਰਫ ਐਗਰੀਕਲਚਰ ਸਾਡਾ ਜਿਹੜਾ ਤੋਸੀ ਦਾ ਅਮਲਾ ਸੀ ਉਹ ਹੀ ਨਹੀਂ, ਬਲਕਿ ਇਹਦੇ 'ਚ ਮੈਂ ਇਹ ਕੀਤਾ ਕਿ ਵਾਟਰ ਮੈਨੇਜਮੈਂਟ, ਲਾਈਫ ਸਟਾਕ ਜਿਹੜਾ ਉਹਨੂੰ ਵੀ ਇਨਵੋਲਵ ਕੀਤਾ ਕਿ ਉਹਨਾਂ ਦੀ ਵੀ, ਚੁੱਕਿ ਬਿਲਕੁਲ ਵਿਲੇਜ ਲੈਵਲ ਤੱਕ ਰੂਟ ਸਿਸਟਮ ਉਹਨਾਂ ਦਾ ਹੈ, ਉੱਥੋਂ ਚੁੱਕ ਕੇ ਯੂਥ ਨੂੰ ਜਿਹੜਾ ਨਾ ਇਨਕਰੇਜ ਕੀਤਾ ਜਾਏ, ਉਹਨਾਂ ਲਿਆਂਦਾ ਜਾਏ, ਫਿਰ ਉਹਨਾਂ ਮਰਕਜ਼ ਲੈਵਲ 'ਤੇ ਉਹਨਾਂ ਦੇ ਕੰਪੀਟੀਸ਼ਨ ਕੀਤੇ ਜਾਣ, ਫਿਰ ਤਹਿਸੀਲ ਲੈਵਲ 'ਤੇ 3 ਜਿਹੜੀਆਂ ਪੋਜੀਸ਼ਨਾਂ ਹੋਣਗੀਆਂ ਨਾ ਉਹਨੂੰ ਇਨਾਮਾਤ ਦਿੱਤੇ ਜਾਣਗੇ, ਫਿਰ ਤਹਿਸੀਲ ਤੋਂ ਚੁੱਕ ਕੇ ਅਸੀਂ ਇਹਨੂੰ ਡਿਸਟ੍ਰਿਕਟ ਲੈਵਲ 'ਤੇ ਲਿਆ ਕੇ ਯੂਥ ਨੂੰ ਇਹਨਾਂ ਇਨਕਰੇਜ ਕੀਤਾ ਜਾਏਗਾ ਕਿ 3 ਪੋਜੀਸ਼ਨਸ ਜਿਹੜੀਆਂ ਨਾ, ਕਿਚਨ ਗਾਰਡਨਿੰਗ ਦੀ ਮੈਂ ਗੱਲ ਕਰ ਰਿਹਾ, ਉਹ 3 ਪੋਜੀਸ਼ਨਸ ਨੂੰ ਜਿਹੜੇ ਨੇ ਇਨਾਮਾਤ ਦਿੱਤੇ ਜਾਣਗੇ, ਸਿਟੀ ਡਿਸਟ੍ਰਿਕਟ ਗਵਰਨਮੈਂਟ ਸਰਟੀਫਿਕੇਟਸ ਦੇਗੀ, ਇਨਾਮਾਤ ਦੇਗੀ, ਉਹਨਾਂ ਦੇ ਹੌਸਲਾ ਅਫਜ਼ਾਈ ਕੀਤੀ ਜਾਏਗੀ। ਇੱਕ ਤਾਂ ਇਹ ਹੋ ਗਿਆ, ਦੂਸਰਾ ਐਗਰੀਕਲਚਰ ਪ੍ਰੋਡਿਊਸ ਦੇ ਹਵਾਲੇ ਨਾਲ ਵੀ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ, ਤੁਹਾਡਾ ਬੜਾ ਐਡਵਾਂਟੇਜ ਹੈ ਕਿ ਮਾਦਰ ਇਲਮੀ ਦਾ ਤਾਂ ਸਾਡਾ ਹੈ ਹੀ ਹੈ, ਲੇਕਿਨ ਐਗਰੀਕਲਚਰ ਦਾ ਵੀ ਤੁਸੀਂ ਜਿੱਥੇ ਜਾਂਦੇ ਹੋ, ਆਲਮੋਸਟ ਮੈਂ ਮਸ਼ਹੂਰ ਹਾਂ ਪੰਜਾਬ TV ਦਾ, ਜਿੱਥੇ ਵੀ ਤੁਸੀਂ ਜਿਹੜੇ TV 'ਤੇ ਵੀ ਰਹੇ ਹੋ ਤੁਸੀਂ ਫੋਕਸ ਕਰਦੇ ਰਹੇ, ਔਰ ਇਹਦਾ ਇਤਰਾਫ ਕੀਤਾ ਜਾਣਾ ਬਹੁਤ ਜ਼ਰੂਰੀ ਚਾਹੀਦਾ। ਥੈਂਕ ਯੂ। ਇਹਦੇ ਐਗਰੀਕਲਚਰ ਬੈਸਟ ਐਗਰੀਕਲਚਰ ਪ੍ਰੋਡਿਊਸ ਦੀਆਂ ਵੀ, ਜਿਸ ਤਰ੍ਹਾਂ ਕਿਚਨ ਗਾਰਡਨਿੰਗ ਦਾ ਹੋਏਗਾ ਨਾ, ਇਸੇ ਤਰ੍ਹਾਂ ਉਹਦੀ ਵੀ ਕਮੇਟੀਜ਼ ਅਸੀਂ ਤਸ਼ਕੀਲ ਦਿੱਤੀਆਂ ਗਈਆਂ ਨੇ, ਉਹ ਵੀ ਉੱਥੋਂ ਯੂਨੀਅਨ ਕੌਂਸਲ ਲੈਵਲ ਤੋਂ ਬੈਸਟ ਐਗਰੀਕਲਚਰ ਪ੍ਰੋਡਿਊਸਰ ਜਿਹੜੇ ਨੇ ਸਾਡੇ ਜ਼ਿਮੀਦਾਰ ਵੱਡੇ ਜ਼ਿਮੀਦਾਰ ਉਹ ਤਾਂ ਕਰ ਹੀ ਰਹੇ ਨੇ, ਉਹ ਤਾਂ ਕਰਦੇ ਹੀ ਪਏ ਨੇ, ਯੂਥ ਨੂੰ ਅਸੀਂ ਫੋਕਸ ਕਰਾਂਗੇ। 18 ਤੋਂ 35 ਸਾਲ ਦੀ ਉਹਦੀ ਏਜ ਹੋਏਗੀ, ਉਹ ਉਸੇ ਤਰ੍ਹਾਂ ਹੀ ਲਿਆ ਕੇ ਮਰਕਜ਼ ਲੈਵਲ ਤੱਕ ਅਸੀਂ ਲਿਆਵਾਂਗੇ, ਫਿਰ ਉਸ ਤੋਂ ਬਾਅਦ ਤਹਿਸੀਲ ਲੈਵਲ ਤੱਕ 3 ਲਿਆ ਕੇ ਅਸੀਂ ਉਹਨਾਂ ਨੂੰ ਇਨਾਮਾਤ ਦਿਆਂਗੇ, ਜਿਹੜੇ ਇਸੇ ਤਰ੍ਹਾਂ ਹੀ ਬੈਸਟ ਪ੍ਰੋਡਿਊਸਰਸ ਹੋਣਗੇ ਡਿਸਟ੍ਰਿਕਟ ਦੇ। ਉਹਦੇ 'ਚ ਇਹਦੇ 'ਚ ਅਸੀਂ ਇਕੱਲੇ ਕੋਈ ਮਤਲਬ ਟਰਾਂਸਪੇਰੈਂਟ ਤਰੀਕਾ ਰੱਖਣ ਵਾਸਤੇ ਅਸੀਂ ਇਹ ਹੈ
ਕਿ ਇਹਦੇ ਵਿੱਚ ਸਾਡੇ ਨਾਲ ਕ੍ਰਾਪ ਰਿਪੋਰਟਿੰਗ ਸਰਵਿਸ ਵੀ ਉਹਦੇ 'ਚ ਹੋਏਗੀ, ਰੈਵਨਿਊ ਡਿਪਾਰਟਮੈਂਟ ਜਿਹੜਾ ਰੈਵਨਿਊ ਅਥਾਰਟੀਜ਼ ਸਾਡੇ ਅਸਿਸਟੈਂਟ ਕਮਿਸ਼ਨਰ ਸਾਹਿਬਾਨ ਜਿਹੜੇ ਨੇ ਉਹ ਵੀ ਇਹਦੇ 'ਚ ਆਉਣਗੇ, ਉਹ ਵੀ ਹੈਡ ਕਰ ਰਹੇ ਨੇ ਕਮੇਟੀਜ਼ ਨੂੰ, ਪੰਜਾਬ ਗਵਰਨਮੈਂਟ ਨੇ ਇੱਕ ਕਮੇਟੀਜ਼ ਨੂੰ। ਮੈਂ ਸਮਝਦਾ ਸ਼ਾਹ ਸਾਹਿਬ, ਬੜੀ ਖੂਬਸੂਰਤ ਗੱਲ, ਮੈਨੂੰ ਯਾਦ ਹੈ ਕਿ ਜਦੋਂ ਪੰਜਾਬ ਗਵਰਨਮੈਂਟ ਸ਼ਹਿਬਾਜ਼ ਸ਼ਰੀਫ ਸਾਹਿਬ ਤਸ਼ਰੀਫ ਲਿਆਏ, ਜ਼ਿਆਦਾ ਗੰਦਮ ਉਗਾਓ ਮੁਹਿੰਮ ਸ਼ੁਰੂ ਹੋਈ। ਔਰ ਵੇਖੋ 36 ਜ਼ਿਲ੍ਹੇ, 117 ਤਹਿਸੀਲਾਂ, 3460 ਦੇ ਕਰੀਬ ਯੂਨੀਅਨ ਕੌਂਸਲਾਂ, ਉਹ ਸਾਰੀ ਨੂੰ ਇੰਨੀ ਵੱਡੀ ਇੱਕ ਐਕਟੀਵਿਟੀ ਕੀਤੀ ਗਈ ਔਰ ਬੜਾ ਫੇਅਰ ਸਿਸਟਮ ਸੀ, ਲੋਕਾਂ ਨੂੰ ਟਰੈਕਟਰਸ ਮਿਲੇ, ਲੋਕਾਂ ਨੂੰ ਡਰਿੱਲਾਂ ਮਿਲੀਆਂ। ਇਹ ਬੜਾ ਜ਼ਬਰਦਸਤ ਆਈਡੀਆ ਹੈ। ਦੇਖੋ ਜੀ, ਮੈਂ ਸਮਝਦਾ ਵਾਂ ਅਗਰ ਇਹ ਸਾਰੇ ਦੇ ਸਾਰੀ ਤੁਸੀਂ ਲੋਕਾਂ ਨੂੰ ਇਨਵੋਲਵ ਕਰ ਰਹੇ ਹੋ, ਅਦਰਵਾਈਜ਼ ਹੁੰਦਾ ਸੀ ਉਹ ਜਨਾਬ ਇਹ ਤਾਂ ਤਗੜੇ ਬੰਦੇ ਦਾ ਕੰਮ ਹੈ ਜੀ, ਉੱਤੇ ਸਾਡੇ ਮਾੜੇ ਬੰਦੇ ਨੇ ਕਿੱਥੇ ਕਿਤੇ ਆਉਣਾ ਹੁੰਦਾ। ਯਾਨੀ ਕੰਪੀਟੀਸ਼ਨ ਸਪੋਰਟਸ ਦਾ ਦੇਖ ਲਵੋ, ਐਵਰੀ ਵਨ ਗਾਟ ਏ ਚਾਂਸ ਕਿ ਚਲੋ ਮੈਂ ਲਾਈਮ ਲਾਈਟ 'ਚ ਤਾਂ ਆਇਆ। ਸਿਮੀਲਰਲੀ ਹੈ ਸਰ, ਮੈਂ ਸਮਝਣਾ ਇਹ ਮਤਲਬ ਤੁਸੀਂ ਗਲੀ ਮੁਹੱਲੇ ਯੂਨੀਅਨ ਕੌਂਸਲ ਲੈਵਲ ਦੇ ਉੱਤੇ ਲੋਕਾਂ ਨੂੰ ਇੱਕ ਚਾਂਸ ਦੇ ਰਹੇ ਹੋ ਕਿ ਭਾਈ ਜੀ ਫਿਟੈਸਟ ਟੂ ਸਰਵਾਈਵ, ਬਿਲਕੁਲ, ਜਿਹੜਾ ਜਿਹਦੇ 'ਚ ਹੌਸਲਾ ਹੈ ਵੇ, ਜਿਹਦੇ 'ਚ ਹਿੰਮਤ ਹੈ ਵੇ, ਆਓ ਅੱਗੇ ਵਧੋ ਅਤੇ ਲੈ ਲਵੋ। ਅੱਛਾ, ਮੈਂ ਥੋੜ੍ਹੀ ਜਿਹੀ ਕਿਚਨ ਗਾਰਡਨਿੰਗ ਦੇ 'ਚ ਥੋੜ੍ਹੀ ਜਿਹੀ ਦੱਸ ਦਿਆਂ ਕਿ ਉਹਦੀ ਮਾੜੀ ਜਿਹੀ ਇੱਕ ਸ਼ਰਤ ਕੁਆਲੀਫਾਈ ਕਰਨ ਵਾਸਤੇ, ਸਿਰਫ ਇਹ ਤੁਹਾਡੇ ਵਾਸਤੇ ਬੜਾ ਜ਼ਰੂਰੀ ਹੈ ਜੀ, ਡਿਸਕਰੇਜ ਕਰਨ ਵਾਸਤੇ ਨਹੀਂ, ਬਲਕਿ ਇਹ ਵੀ ਪਾਰਟਿਸਿਪੇਟ ਕਰ ਰਹੇ ਨੇ ਉਹਦੇ 'ਚ ਇਨਸ਼ਾਅੱਲਾ ਅਜ਼ੀਜ਼, ਔਰ ਮੈਂ ਸਮਝਣਾ ਕਿ ਪ੍ਰਾਈਜ਼ ਵਿਨਿੰਗ ਹੋਣਗੇ ਇਨਸ਼ਾਅੱਲਾ। ਇਹਦੇ 'ਚ ਸਿਰਫ ਅਸੀਂ ਇਹ ਰੱਖਿਆ ਕਿ 5 ਮਰਲੇ ਦਾ ਪਲਾਟ ਹੋਏਗਾ ਉਹਦਾ, 4 ਸਬਜ਼ੀਆਂ ਹੋਣਗੀਆਂ ਮਿਨੀਮਮ, ਠੀਕ ਹੈ, ਉਹਨਾਂ ਦੀ ਕ੍ਰਾਪ ਸਟੈਂਡ ਹੋਏਗੀ ਜਾਂ ਯੀਲਡ ਹੋਏਗੀ ਜੋ ਵੀ ਹੋਏਗਾ ਉਹ ਮਤਲਬ ਅਸੀਂ ਇਹਨੂੰ ਜਿਹੜਾ ਨਾ ਸ਼ੁਰੂ ਕਰ ਲਿਆ 14 ਅਗਸਤ ਤੋਂ ਲੈ ਕੇ 15 ਸਪਟੰਬਰ ਤੱਕ ਅਸੀਂ ਇਹਦੀ ਐਪਲੀਕੇਸ਼ਨਸ ਨੇ, ਫਿਰ ਫਰਦਰ ਅੱਗੇ ਇਹਦਾ ਪ੍ਰੋਸੈਸਿੰਗ ਸ਼ੁਰੂ ਹੋਏਗੀ, ਔਰ ਇਹ ਅਸੀਂ ਕੋਈ ਅਕਤੂਬਰ 'ਚ ਜਿਹੜਾ ਨਾ ਇਹਦਾ 24 ਅਕਤੂਬਰ ਨੂੰ ਇਹਦਾ ਮਤਲਬ ਅਸੀਂ ਕਰਾਂਗੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਈ। ਅੱਛਾ, ਉਹਦੇ 'ਚ 4 ਸਬਜ਼ੀਆਂ ਹੋਣਗੀਆਂ ਜੀ, 5 ਮਰਲੇ ਦਾ ਪਲਾਟ ਹੋਏਗਾ। ਜ਼ਰੂਰੀ ਨਹੀਂ ਕਿ ਪਲਾਟ ਅਗਰ ਨਹੀਂ ਤਾਂ ਅਸੀਂ ਸ਼ਹਿਰ ਦੀ ਯੂਥ ਨੂੰ ਮਹਿਰੂਮ ਨਹੀਂ ਅਸੀਂ ਰੱਖਾਂਗੇ। ਅੱਛਾ, ਉਹਦੇ 'ਚ ਅਸੀਂ ਇਹ ਕੀਤਾ ਕਿ ਉਹਦੇ 'ਚ 100 ਗਮਲਾ ਹੋਏਗਾ, ਸਬਜ਼ੀਆਂ 4 ਹੋਣਗੀਆਂ। ਵੈਰੀ ਗੁੱਡ, ਕਿਸੇ ਵੀ ਜਗ੍ਹਾ ਦੀ ਯੂਥ ਜਿਹੜੀ ਨਾ ਉਹ ਡਿਪਰਾਈਵਡ ਆਫ ਫੀਲ ਨਹੀਂ ਕਰੇਗੀ, ਹੈਂਡੀਕੈਪਨੈਸ ਨਹੀਂ ਕਿ ਮੈਂ ਨਾ ਕੁਆਲੀਫਾਈ ਨਹੀਂ ਕਰ ਸਕਦਾ। ਯੂਥ ਦਾ ਦੇਖੋ, ਯੂਥ ਦਾ ਜਿਸ ਤਰ੍ਹਾਂ ਮੁਗਲ ਸਾਹਿਬ ਮੈਂ ਅਰਜ਼ ਕਰਾਂ, ਤੁਹਾਨੂੰ ਵੀ ਪਤਾ ਕਿ ਯੂਥ ਦਾ ਜ਼ਰੂਰੀ ਨਹੀਂ ਕਿ 200 ਏਕੜ ਦੇ ਮਾਲਕ ਇੱਥੇ ਹੋਣਗੇ ਜਾਂ ਹੈ ਨੇ ਜਾਂ ਲਾਹੌਰ 'ਚ ਹੈ ਨੇ, ਯੂਥ ਦਾ ਤਾਂ ਫਿਰ ਕੋਈ ਉਹਦੇ ਜਾਂ ਉਹਦੇ ਨਾਂ 'ਤੇ ਹੋਏਗਾ, ਉਹਦਾ ਬਾਪ ਕਰ ਰਿਹਾ ਹੋਏਗਾ, ਉਹਦਾ ਦਾਦਾ ਕਰ ਰਿਹਾ ਹੋਏਗਾ, ਉਹਦਾ ਚਾਚਾ ਕਰ ਰਿਹਾ ਹੋਏਗਾ, ਹੋਰ ਹੋਏਗਾ, ਠੇਕੇ ਦਿੱਤੀ ਹੋਏਗੀ, ਲੇਕਿਨ ਕਿਚਨ ਗਾਰਡਨਿੰਗ ਦੀ ਐਕਟੀਵਿਟੀਜ਼ ਵਾਸਤੇ 100 ਗਮਲੇ ਤਾਂ ਉਹ ਰੱਖ ਹੀ ਸਕਦਾ ਨਾ ਜੀ, ਇਹ ਨਹੀਂ ਕਿ ਉਹਦੀ ਹੋਬੀ ਜਾਂ ਐਕਟੀਵਿਟੀ ਆ ਉਹ ਤਾਂ ਹੋ ਹੀ ਸਕਦੀ ਹੈ ਨਾ ਜੀ। ਉਹਦੇ 'ਚ ਜਿਹੜੀ ਨਾ ਇੰਡੀਵਿਜੁਅਲ ਜਿਹੜੇ ਨੇ, ਮਤਲਬ ਮੈਂ ਇਹ ਵਾਜ਼ੇ ਕਰਦੇ ਹਾਂ, ਯੂਥ ਫੋਕਸਡ ਹੋਣਗੇ ਔਰ ਇੰਡੀਵਿਜੁਅਲ। ਅੱਛਾ, ਸਬਜ਼ੀਆਂ ਕਿਹੜੀਆਂ ਕਿਹੜੀਆਂ ਲਵਾਂ? ਇਨਸ਼ਾਅੱਲਾ ਲੋਕੀ ਫੇਰ ਓਨਰਸ਼ਿਪ